5001 ਹੋ ਚੁੱਕਿਆ ਜੀ ਕੰਪਲੀਟ। ਕਰੋ ਚੈੱਕ ਨਾ, ਤੁਹਾਨੂੰ ਸਟਾਰਟ ਕਰਕੇ ਕਰਾਉਣੇ ਚੈੱਕ। ਵੀਡੀਓ ਤੁਸੀਂ ਦੇ ਕੇ ਲਿਆ ਪਿਆ ਤਾਂ ਕਿਆ ਕਿਆ ਕੰਮ ਕੀਤਾ ਹੈ ਨਾ। ਕਿਟ ਨਵੀਂ ਪਾਈ ਹੈ, ਹੈੱਡ ਦਾ ਕੰਮ ਕਰਿਆ, ਕਲੱਚ ਪਲੇਟਾਂ ਕਰੈਂਕ ਦਾ ਕੰਮ ਕਰਿਆ। ਲਓ ਤੁਹਾਨੂੰ ਸਾਊਂਡ ਚੈੱਕ ਕਰਵਾਉਣੇ ਆ ਜੀ। ਕਰੋ ਜੀ ਚੈੱਕ ਸਾਊਂਡ। ਕਲਦੀ ਆਵਾਜ਼ ਕਰਦਾ ਸੀਗਾ ਜਿਹੜਾ ਮੋਟਰਸਾਈਕਲ ਇਹ। ਕਰੋ ਚੈੱਕ ਨਾ, ਇਹ ਮੈਂ ਕੁਮ ਆਪਾਂ ਕੁਝ ਨਹੀਂ ਪਾਇਆ, ਨਾ ਹਾਈਡ੍ਰੋਲਿਕ ਪਾਏ ਆ, ਬਿਲਕੁਲ ਨਵਾਂ ਬਣ ਗਿਆ ਜੀ। ਕਰੋ ਚੈੱਕ। ਹਾਂਜੀ ਓਕੇ ਆ। ਤੇ ਲੈ ਲਈ ਵੀਰ ਉਹਨਾਂ ਨੇ ਟਰਾਈ, ਤੇ ਚੱਲਿਆ ਵੀਰ ਉਹਨੇ ਲੈ ਕੇ। ਠੀਕ ਹੈ ਜੀ, ਆਪਣਾ ਚਲੋ ਠੀਕ ਹੈ ਮੇਰਾ ਭਰਾ। ਠੀਕ ਹੈ ਜੀ, ਥੈਂਕ ਯੂ।